जिन्ने भी इधरली साइड ते लाइटां वाले खलोते हैं ना पीले भूंड, ये पीले भूंड सारे स्नो हटाउंदे, सारे स्नो हटाउण वाले। ते कोका हिल तुहानूं पता फिर कोका हिल ते 3-4 कट्ठे खलोते, 4 इत्थे ते 3 पिछे 7 खलोते आ भूंड। बाकी चलो सैट आ, हुण गड्डी लाइए हौली हौली आपां कोका हिल दी प्हाड़ी। टाइम चिल मोड जिहड़ा कहिंदे ना गाणियां 'च, ओह् चिल मोड असली आ वा चिल मोड। ट्रेलर चेक करो किदां ऐन लिबड़ गया जरा। क्यों लै ली कि नहीं शेप पूरी? जिदा का टेबल है उदा की स्नो ने शेप लै ली है। कर गल एक मिनट दो शेरो मैनू, मैं ना बूट पाला ते फिर तुहानूं विखाउने आ माहौल चाल। माहौल चाल ते बड़ा इस टाइम ठंड वाला बनया पिया जी। कल स्नो पै गई बहुत ज़्यादा, लास्ट गेड़ा ते अपना सुक्का ही गया ही, पर आ गेड़े स्नो बड़ी पै गई है मुंडिओ। स्नो विखाउना तुहानूं मैं, तैयारी खिच्चना एक मिनट। स्नो तो हुण लगभग सीजन ही है, तुहानूं सारे अपने हाल ही ये रहा करना। हुण स्नो दे व्लॉग आया करने, बस रेडी हो जाओ तुसीं स्नो दे व्लॉग वेखण लई। हाँ जी, हुण दसो हाल चाल, दसो ठीक ठाक ते कैम होना। ते ओहो जिहड़ी तुहानूं मैं गल कहना ना कि स्नो पैनी वाली आ बस। ते हुण आ चैक करो, ओह डिया जोरां शोरां नाल स्नो साइड ते करन, हटाउण, राह साफ करन दिया, पर माहौल भख गया हुण बिल्कुल। विजिबिलिटी चेक करो तो विजिबिलिटी एकदम जीरो हो गई। कल मैनू फोन आया ही शेरे होना दा, परम होना दा, ओह डे ही कहन कि इधर हाल देखी तू की बन गया वा इधरले कैलगरी वाले बन्ने, कैलगरी तो BC वाले बन्ने। ते मैं सोचन डया घरे मजाक ही करन डे। मैं कोई चक्कर नहीं है, एडी केड़ी गल है, पर नहीं सच्ची बड़ा बुरा हाल हो गया ये। वेखो सही की सिस्टम चल गए। लो भी ब्रश कर लिया, मूँह हत्थ धो लिया, ते हुण वधिया अपने अगले सफर नाल। हैरी ते गया सबवे लैन, ते मैं उन्ना चिर मूँह हत्थ धो लिया, ब्रश कर लिया, अपना टाइम इन्वेस्ट करता मैं।
ਲਓ ਵੀ ਇੱਥੇ ਆ ਗਏ ਆ ਕੈਲਗਰੀ ਲੰਘ ਕੇ ਨਾ ਅੱਗੇ ਆ ਰੈਸਟ ਏਰੀਆ ਆ। ਮੈਂ ਚੱਲ ਇੱਥੋਂ ਕੌਫੀ ਫੜ ਲਈਏ। ਆ ਵਿਚਾਰਾ ਕੁੱਤਾ ਵਾਵਾ ਇੱਥੇ ਨਾ ਜਿੰਨੀ ਯਾਰ ਹਰ ਹਫਤੇ ਇੱਧਰ ਹੀ ਇੱਦਾਂ ਹੀ ਤੁਰਿਆ ਫਿਰਦਾ ਮੇਰੇ ਹਿਸਾਬ ਨਾਲ। ਇੱਥੇ ਵਿਚਾਰਾ ਅਵਾਰਾ ਤੁਰਿਆ ਫਿਰਦਾ ਕੁੱਤਾ। ਜਿੰਨੀ ਵਾਰ ਵੀ ਮੈਂ ਇੱਥੇ ਆਇਆ ਹਰ ਵਾਰੀ ਮਿਲਦਾ ਇੱਥੇ। ਆਹ ਚੈੱਕ ਕਰੋ ਸਨੋ ਕਿੰਨੀ ਪਈ ਹੈ। ਟੇਬਲ ਵੇਖੋ ਤੁਸੀਂ, ਆਹ ਵੇਖੋ ਇੰਨੀ ਆ। ਮੈਂ ਨਾ ਅੰਤ ਹੀ ਹੋ ਗਿਆ ਸਨੋ ਵਾਲਾ। ਤੇ ਆਹ ਵੇਖੋ ਕਿਉਂ ਲੈ ਲਈ ਕਿ ਨਹੀਂ ਸ਼ੇਪ ਪੂਰੀ। ਜਿੱਦਾਂ ਦਾ ਟੇਬਲ ਆ ਉਦਾਂ ਦੀ ਸਨੋ ਨੇ ਸ਼ੇਪ ਲੈ ਲਈ ਆ। ਕਰ ਗੱਲ ਇਹ ਸਟ੍ਰੋਮ ਜਿਹੜਾ ਵਾ ਅੱਜ ਹੀ ਰਾਤ ਆਇਆ ਮੇਰੇ ਹਿਸਾਬ ਨਾਲ। ਬਹੁਤ ਮੈਨੂੰ ਰਾਤੀ ਕੱਲ੍ਹ ਸ਼ੇਰੇ ਹੋਣਾ ਦਾ ਫੋਨ ਆਇਆ ਸੀ, ਉਹ ਦੱਸਣ ਦੇ ਸੀ ਰਾਤ ਹੀ ਆਇਆ ਸਟ੍ਰੋਮ ਬਹੁਤ ਤਗੜਾ। ਇੱਥੋਂ ਮੈਂ ਚਲੋ ਕੌਫੀ ਫੜ ਲਈਏ ਇੱਕ। ਮੌਸਮ ਬਥੇਰਾ ਠੰਡਾ ਵਾ। ਇੱਕ ਲਈਏ ਮੀਡੀਅਮ ਕੌਫੀ। ਵੇਖੋ ਡੈਕੋਰੇਸ਼ਨ ਹੋ ਗਈ ਹੈ ਕ੍ਰਿਸਮਸ ਦੀ। Can I have one medium coffee, double? Medium coffee, double and yes. That's it. Would you like to try our healthy cookie? Just for the No, Nakoro donation food box are just $1.50, please. Okay. I appreciate that. So It's okay. Big help for the donation and big help for us on the selling. Okay. Thank you. Okay, thank you. Yes, sir. Thank you again, sir. I appreciate that, sir. It's okay, it's okay. Okay, thank you. Thank you very much. Have a great day. ਲਓ ਵੀ ਕੁੜੀ ਖੁਸ਼ ਕਰਤੀ ਆ। ਆਂਦੀ ਕੁਕੀ ਲੈ ਲਓ, ਡੋਨੇਸ਼ਨ ਕਰ ਦਿਓ $1 ਤੇ ਕੁਕੀ ਲੈ ਲਓ। ਮੈਂ ਨਹੀਂ ਲੈਣੀ। ਆਂਦੀ ਰਿਕਵੈਸਟ ਹੀ ਕਰਤੀ ਇੰਨੀ ਜ਼ਿਆਦਾ। ਫਿਰ ਮੈਂ ਚੱਲ ਕੋਈ ਗੱਲ ਨਹੀਂ, ਤੂੰ ਦੇ ਕੁਕੀ ਸਾਨੂੰ $1 ਦੀ। ਬਾਕੀ ਮਾਹੌਲ ਪੂਰਾ ਚਕਾਚਕ ਹੋਇਆ ਪਿਆ, ਐਨ ਕੰਮ ਚਿੱਲ ਹੋਇਆ ਪਿਆ। ਕੈਨੇਡਾ ਹੁਣ ਫਰਿੱਜ 'ਚ ਲੱਗ ਗਿਆ। ਗਰਮੀਆਂ ਦਾ ਵੱਖਰਾ ਤੁਹਾਨੂੰ ਮੈਂ ਗਰਮੀਆਂ 'ਚ ਵੀ ਤੁਹਾਨੂੰ ਦੱਸਿਆ ਉਹਦਾ ਵੱਖਰਾ ਆਨੰਦ ਵਾ, ਪਰ ਸਿਆਲਾਂ ਦਾ ਵੀ ਇੱਕ ਵੱਖਰਾ ਹੀ। ਆਹ ਵੇਖੋ ਕਿੱਦਾਂ ਐਨ ਛੱਤ ਤੱਕ ਚੜ੍ਹੀ ਪਈ ਸਨੋ। ਪੂਰੀ ਗੱਲਬਾਤ ਆ। ਤੇ ਹੁਣ ਇੱਥੋਂ ਗਾਂ BC ਨੂੰ ਜਾਣਾ। BC 'ਚ ਤੇ ਪੂਰੀ ਐਨ ਚੜੀ ਹੋਣੀ ਗੋਲਡਨ ਤੱਕ। ਵੇਹਨੇ ਆ ਗਾਂ ਨਾਲ ਜਿੱਦਾਂ ਜਾਈ ਜਾਵਾਂਗੇ। ਵੇਖੀ ਚੱਲਦੇ ਕਿੱਦਾਂ ਦਾ ਮਾਹੌਲ ਆ ਗਾਂ ਏਰੀਏ ਦੇ ਵਿੱਚ। ਪੁੱਤ ਕੌਫੀ ਲਿਆਇਆ, ਤੂੰ ਕੀ ਪੀਣਾ ਵਾ? ਵਿਚਾਰਾ ਠੰਡ ਦਾ ਮਾਰਿਆ ਇੱਥੇ ਬੈਠਾ। ਇੱਥੇ ਮੈਂ ਰੈਸਟ ਏਰੀਏ ਤੇ ਆਣ ਕੇ ਖਲੋਤਾ। ਹੁਣ ਵਿਊ ਸਾਰੇ ਬੰਨੇ ਬੜਾ ਟੌਪ ਦਾ। ਤੇ ਇਸ ਟਾਈਮ ਟੈਂਪਰੇਚਰ ਆ
ਰੱਬ ਤੁਹਾਡਾ ਭਲਾ ਕਰੇ। -11 ਡਿਗਰੀ ਟੈਂਪਰੇਚਰ ਤੇ ਵਧੀਆ ਮਾਹੌਲ ਚਾਲ ਆ। ਸ਼ਾਮ ਦੇ ਕੋਈ 4:30 ਵਜੇ ਆ ਤੇ ਇੱਥੇ ਹੁਣ ਮੈਂ ਗੋਲਡਨ ਦੇ ਨੇੜੇ ਆ ਗਿਆ। ਇੱਥੇ ਪਹਿਲਾਂ ਬ੍ਰੇਕ ਚੈੱਕ ਆਇਆ, ਇੱਥੇ ਖਲੋਤਾ ਮੈਂ। ਚੱਲ ਵੇਖੋ ਮਾਹੌਲ ਚਾਲ, ਮੈਂ ਮਾਹੌਲ ਚਾਲ ਵਿਖਾਉਣਾ ਤੁਹਾਨੂੰ। ਐਨ ਇੱਦਾਂ ਫੀਲਿੰਗ ਆਉਂਦੀ ਜਿੱਦਾਂ ਮੈਂ ਫਰਿੱਜ 'ਚ ਵੜਿਆ ਹੁੰਦਾ ਨਾ, ਇੱਦਾਂ ਦੀ ਫੀਲਿੰਗ ਆਉਂਦੀ ਆ। ਸਾਰੇ ਬੰਨੇ ਚਿੱਟੀ ਚਿੱਟੀ ਆ, ਸਨੋ ਹੀ ਭਰ ਗਈ ਆ। ਤੇ ਇਹ ਪਹਿਲੀ ਸਨੋ ਆ ਹਲੇ, ਤੇ ਨਵੰਬਰ ਦਾ ਮਹੀਨਾ, ਮਿਡ ਨਵੰਬਰ ਆ ਤੇ ਆਹ ਹਾਲ ਹੋ ਗਿਆ। ਤੇ ਇਹ ਮਾਰਚ ਤੱਕ ਚੱਲਣਾ ਇਹ ਕੰਮ। ਪਹਿਲੀ ਸਨੋ ਮਤਲਬ ਕਿ ਇੱਦਾਂ ਕਿ ਸਟਰੋਮ ਪਹਿਲਾਂ ਆਇਆ ਵਾ ਸਨੋ, ਤੇ ਉੱਦਾਂ ਨਵੰਬਰ 1-2 ਦੇ ਲਾਗੇ ਪੈ ਗਈ ਸੀ। ਲਾਸਟ ਗੇੜੇ ਮੈਂ ਜਦੋਂ ਆਇਆ ਨਾ ਉਦੋਂ ਸਨੋ ਪੈ ਗਈ ਸੀ। ਬਟ ਇਹ ਜਿਹਨੂੰ ਕਹਿ ਸਕਦੇ ਹਾਂ ਆਪਾਂ ਕਿ ਸਟਰੋਮ ਜਿਹੜੀ ਆ ਸਟਰੀਮ ਲੈਵਲ ਤੇ ਸਟਰੋਮ ਆਇਆ ਨਾ, ਹੁਣ ਸਾਰੇ ਬੰਨੇ ਇਹਨੇ ਐਨ ਚਟਿਆਈ ਕਰਤੀ ਆ। ਉਹ ਪਹਿਲਾ ਸਟਰੋਮ ਆਇਆ। ਬਾਕੀ ਮਾਹੌਲ ਪੂਰਾ ਇਸ ਟਾਈਮ ਚਿੱਲ ਮੋਡ ਜਿਹੜਾ ਕਹਿੰਦੇ ਨਾ ਗਾਣਿਆਂ 'ਚ, ਉਹ ਚਿੱਲ ਮੋਡ ਅਸਲੀ ਆ ਵਾ ਚਿੱਲ ਮੋਡ। ਟ੍ਰੇਲਰ ਚੈੱਕ ਕਰੋ ਕਿਦਾਂ ਐਨ ਲਿਬੜ ਗਿਆ ਜਰਾ। ਬਾਕੀ ਚੱਲਦੇ ਆ ਗਾਂਹ ਵੀ ਵੇਨੇ ਮਾਹੌਲ ਚੱਲ ਕਿਦਾਂ ਦਾ। ਆਹ ਟ੍ਰੇਨ ਜਾਣ ਦੀ। ਟ੍ਰੇਨਾਂ ਬੜੀਆਂ ਲੰਬੀਆਂ ਲੰਬੀਆਂ ਹੁੰਦੀਆਂ ਇੱਧਰ। ਚਲੋ ਬਾਕੀ ਗਾਂਹ ਜਾ ਕੇ ਵੇਨੇ ਮਾਹੌਲ ਚੱਲ ਕਿਦਾਂ ਦਾ ਹੁੰਦਾ। ਆ ਵੀ ਇੱਧਰਲੀ ਸਾਈਡ ਤੇ ਨਾ ਇੱਕ ਨਦੀ ਆ ਐ ਜੰਮੀ ਪਈ। ਇਸ ਟਾਈਮ ਆ ਗਏ ਆਪਾਂ ਕੋਕਾ ਹਿਲ ਦੇ ਉੱਤੇ। ਤੇ ਆ ਜਿਹੜੇ ਆਉਂਦੇ ਆ ਨਾ ਤੁਰਿਆ ਟਰੱਕ ਆ, ਇਹ ਸਨੋ ਹਟਾਉਂਦੇ ਆ। ਕਿਉਂਕਿ ਸਨੋ ਤੁਸੀਂ ਪਿੱਛੇ ਵੇਖੀ ਹੋਣੀ ਕਿੰਨੀ ਸਨੋ ਪੈ ਗਈ ਆ। ਤੇ ਕੋਕਾ ਹਿਲ ਦਾ ਮੈਂ ਤੁਹਾਨੂੰ ਵਿਖਾਦਾ ਮਾੜਾ ਜਿਹਾ ਓਵਰਵਿਊ ਦੇ ਦਈਏ ਕੋਕਾ ਹਿਲ ਦਾ। ਆ ਇੱਧਰ ਆਪਣੀ ਗੱਡੀ ਖਲੋਤੀ ਆ ਤੇ ਆ ਕੋਕਾ ਹਿਲ ਵੇਖੋ ਤੁਸੀਂ। ਹੁਣ ਤਾਂ ਹਨੇਰਾ ਪਿਆ ਪਰ ਵੇਖੋ ਕਿੰਨੀ ਕਿੰਨੀ ਸਨੋ ਚੜੀ। ਇਸ ਟਾਈਮ ਕੋਕਾ ਹਿਲ ਦੇ ਉੱਤੇ ਆ ਤੇ ਮੈਂ ਚੱਲ ਨਾਲ ਵਾਸ਼ਰੂਮ ਹੋਣੇ ਆ ਤੇ ਨਾਲ ਤੁਹਾਨੂੰ ਕੋਕਾ ਹਿਲ ਦਾ ਓਵਰਵਿਊ ਦੇ ਦਿੰਦੇ। ਆ ਹੁੰਦੇ ਟੋ ਟਰੱਕ। ਆ ਜਿਹੜਾ ਖਲੋਤਾ ਨਾ ਇਹ ਆ ਟੋ ਟਰੱਕ। ਕੋਈ ਮੰਨ ਲਓ ਟਰੱਕ ਫਸ ਗਿਆ ਜਾਂ ਡਿੱਚ 'ਚ ਡਿੱਗ ਗਿਆ ਜਾਂ ਕੁਛ ਵੀ ਇੱਦਾਂ ਦਾ ਹੀਲਾ ਵਸੀਲਾ ਹੋਇਆ ਤੇ ਫਿਰ ਇਹਨਾਂ ਨੇ ਟਰੱਕ ਮਗਰ ਟੋ ਕਰਕੇ ਲੈ ਕੇ ਜਾਂਦੇ ਆ। ਤੇ ਆ ਆਪਣੇ ਫਲੈਟ ਬੈੱਡ ਹੋ ਗਏ ਜਿਹੜੇ ਤੁਹਾਨੂੰ ਪਤਾ ਹੀ ਆ ਫਲੈਟ ਬੈੱਡਾਂ ਦਾ। ਆ ਸਟੈਪ ਡੈਕ ਇੱਧਰ ਲੱਗਾ ਨਾ ਪੂਰਾ ਵਧੀਆ। ਇੱਕ ਨਾ ਸਨੋ ਜਦੋਂ ਸਨੋ ਪੈਂਦੀ ਆ ਨਾ ਐਨ ਚਾਂਦਨੀ ਰਾਤ ਹੋਈ ਜਾਂਦੀ ਆ। ਅੱਜ ਤੁਹਾਨੂੰ ਕੈਮਰੇ ਤੇ ਐਡਾ ਕੋਈ ਖਾਸ ਸਾਡੇ ਕੋਲ ਕੈਮਰਾ ਨਹੀਂ ਹੈਗਾ ਜਿਹੜਾ ਤੁਹਾਨੂੰ ਮੈਂ ਕਵਰ ਕਰ ਸਕਾਂ, ਪਰ ਜਿਹੜੀਆਂ ਸਾਡੀਆਂ ਅੱਖਾਂ ਵੇਂਦੀਆਂ ਨੇ ਨਾ ਚੀਜ਼, ਨੰਗੀ ਅੱਖ ਬੰਦੇ ਦੀ ਜਿਹੜੀ ਚੀਜ਼ ਕਵਰ ਕਰ ਲੈਂਦੀ ਆ ਬਿਲਕੁਲ ਪਰਫੈਕਟ ਐਨ ਚਾਂਦਨੀ ਰਾਤ ਆ ਪੂਰੀ। ਕਿਉਂਕਿ ਉੱਤੋਂ ਜਿਹੜੀ ਰੋਸ਼ਨੀ ਆ ਸਨੋ ਚਾਰੇ ਬੰਨੇ ਦੇ ਐ ਚਿੱਟਾ ਚਿੱਟਾ ਹੋਇਆ ਪਿਆ
ਪਰ ਜਿਹੜੀ ਰੋਸ਼ਨੀ ਆਹ ਡੰਪ ਟਰੱਕ ਆ ਇਧਰਲੀ ਸਾਈਡ ਤੇ, ਇਹ ਆ ਆਪਣੀ ਕੋਕਾ ਹਿਲ ਦੇ ਉੱਤੇ ਜਿਹੜਾ ਬ੍ਰੇਕ ਚੈੱਕ ਆ ਜੋਬਕੀਓਸ, ਬ੍ਰੇਕ ਚੈੱਕ ਦਾ ਨਾਂ ਜੋਬਕੀਓਸ, ਉੱਥੇ ਆ ਇਸ ਟਾਈਮ ਮੈਂ। ਇੱਥੇ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਉਹ ਸਾਹਮਣੇ ਦੇ ਵੇਖਣ ਦੇ ਉਹ ਨਾ ਰੇਹੜੀ ਆ, ਗੋਰੀਆਂ ਨੇ ਰੇਹੜੀ ਲਾਈ ਇੱਥੇ ਆਪਣੀ, ਤੇ ਇਹ ਇੰਡੀਅਨ ਮਸਾਲਾ ਟੀ ਬਣਾ ਕੇ ਵੇਚਦੀਆਂ, ਤੇ ਬੜਾ ਵਧੀਆ ਇਹਨਾਂ ਦਾ ਕੰਮ ਚੱਲਿਆ। ਵੇਖ ਲਓ ਕਿ ਆਪਣੇ ਬੰਦੇ ਹਾਲਾਂਕਿ ਇਹ ਕੰਮ ਕਰਨ ਦੇ ਝੱਕਦੇ ਨੇ, ਥੋੜਾ ਆਪਣੇ ਬੰਦਿਆਂ ਨੂੰ ਇਹ ਚੀਜ਼ਾਂ 'ਚ ਝਾਕਾ ਆਉਂਦਾ, ਪਰ ਗੋਰੀਆਂ ਨੇ ਖੋਲਿਆ ਪਿਆ ਕੰਮ। ਆਹ ਬ੍ਰਿਜ ਕ੍ਰੋਸ ਜਿਹਾ ਬਣਾਇਆ। ਚਲੋ ਬਾਕੀ ਠੀਕ ਆ, ਹੁਣ ਆਪਾਂ ਚਾਲੇ ਪਾਈਏ ਤੇ ਨਾਲ ਮੈਂ ਵਾਸ਼ਰੂਮ ਹੋ ਕੇ ਤੇ ਫਿਰ ਖਿੱਚਦਾ ਗੱਡੀ ਸਰੀ ਵਾਲੀ ਸਾਈਡ ਨੂੰ। ਆ ਜਿੰਨੇ ਵੀ ਇਧਰਲੀ ਸਾਈਡ ਤੇ ਆ ਲਾਈਟਾਂ ਵਾਲੇ ਖਲੋਤੇ ਆ ਨਾ, ਪੀਲੇ ਭੂੰਡ, ਇਹ ਪੀਲੇ ਭੂੰਡ ਸਾਰੇ ਸਨੋ ਹਟਾਉਂਦੇ ਆ, ਇਹ ਸਾਰੇ ਸਨੋ ਹਟਾਉਣ ਵਾਲੇ ਆ। ਤੇ ਕੋਕਾ ਹਿਲ ਤੁਹਾਨੂੰ ਪਤਾ, ਫਿਰ ਕੋਕਾ ਹਿਲ ਤੇ 3-4 ਇਕੱਠੇ ਖਲੋਤੇ, 4 ਇੱਥੇ ਤੇ 3 ਪਿੱਛੇ, 7 ਖਲੋਤੇ ਆ ਭੂੰਡ। ਬਾਕੀ ਚਲੋ ਸੈੱਟ ਆ, ਹੁਣ ਗੱਡੀ ਲਾਈਏ ਹੌਲੀ ਹੌਲੀ ਆਪਾਂ ਕੋਕਾ ਹਿਲ ਦੀ ਪਹਾੜੀ। ਕੋਕਾ ਹਿਲ ਦੀ ਪਹਾੜੀ ਲਾਉਣੇ ਆ ਤੇ ਟਰੱਕ ਚੈੱਕ ਕਰੋ ਕਿਦਾਂ ਡਿੰਗਣ ਦਿਆ, ਏਦਾਂ ਕੱਟਾ ਡਿੰਗਦਾ ਹੁੰਦਾ। ਪਾਉਂਦਾ ਕਿ ਨਹੀਂ ਡਾਟਾਂ ਝੋਟਾ, ਪੂਰੀਆਂ ਡਾਟਾਂ ਪੈ ਜਾਂਦੀਆਂ। ਐਨ ਮੈਨੂਅਲ 8ਵੇਂ ਗੇਅਰ 'ਚ ਪਾਇਆ, ਇੰਜਨ ਬ੍ਰੇਕਾਂ ਛੱਡੀਆਂ ਫੁੱਲ, ਤੇ ਚੈੱਕ ਕਰੋ ਤੁਸੀਂ ਕਿਦਾਂ ਰੋਣ ਦਿਆ। ਤੇ ਜੇ ਕਿਤੇ ਵੋਲਵੋ ਦੀ ਥਾਂ ਪੀਟਰ ਬੈਲਟ ਹੁੰਦਾ ਤੇ ਮੈਂ ਨਾ ਫਿਰ ਬੜਕੀ ਵੱਖਰੀ। ਜਦੋਂ ਬੁਲਟ ਸਟਾਰਟ ਹੁੰਦਾ ਨਾ, ਬੁਲਟ ਤੇ ਕੱਖ ਹੋਣੀ ਆ, 3000 ਬੁਲਟ ਇਕੱਠੇ ਲਾ ਲਓ, ਐਡੀ ਆਵਾਜ਼ ਕਰਦਾ ਉਹ ਇੰਜਨ ਬ੍ਰੇਕ ਤੇ।